ਪੀਪਲਸ ਫੋਰਮ ਤੇ ਹੋਰ ਸੰਸਥਾਵਾਂ ਰਲ ਕੇ ਜਦੋਂ ਬਠਿੰਡੇ ਪੁਸਤਕ ਮੇਲਾ ਕਰਵਾਉਂਦੀਆਂ ਤਾਂ ਉਹ ਗੀਤ ਝੂਠੇ ਪੈ ਜਾਂਦੇ ਆ ਬਠਿੰਡੇ ਵਾਲੇ ਰਫਾਂ ਰੱਖਣ ਦੇ ਸ਼ੌਕੀ, ਔਰ ਬਠਿੰਡੇ ਵਾਲੇ ਪੁਸਤਕਾਂ ਰੱਖਣ ਦੇ ਤੇ ਪੁਸਤਕਾਂ ਪੜ੍ਹਾਉਣ ਦੇ ਤੇ ਲਿਖਾਉਣ ਦੇ ਤੇ ਪਾਠਕਾਂ ਤੱਕ ਪੁਸਤਕਾਂ ਪਹੁੰਚਾਉਣ ਦੇ ਵੀ ਸ਼ੌਕੀ ਨੇ। ਇਹ ਪ੍ਰਤੱਖ ਸਾਰ ਹੁੰਦਾ। ਬੜੇ ਸਾਲਾਂ ਤੋਂ ਪੀਪਲਸ ਫੋਰਮ ਮੇਲਾ ਲਾ ਰਹੀ ਹੈ ਟੀਚਰ ਹੋਮ ਦੇ ਵਿੱਚ। ਇਸ ਮੇਲੇ 'ਚ ਆ ਕੇ ਬੜੀ ਖੁਸ਼ੀ ਹੋਈ ਹੈ ਔਰ 5 ਦਿਨ ਇਹ ਮੇਲਾ ਚੱਲਣਾ। ਬਹੁਤ ਸਾਰੇ ਪਾਠਕ, ਲੇਖਕ, ਕਲਾਕਾਰ, ਦਰਸ਼ਕ ਆਪਸ ਵਿੱਚ ਮਿਲ ਰਹੇ ਨੇ ਔਰ ਸਾਹਿਤਕ ਸਾਂਝਾ ਪਾ ਰਹੇ ਨੇ ਤੇ ਕਿਤਾਬਾਂ ਮੋਹ ਦੇ ਨਾਲ ਲੈ ਕੇ ਘਰਾਂ ਨੂੰ ਜਾ ਰਹੇ ਨੇ। ਮੈਂ ਸੋਚਦਾ ਕਿ ਸ਼ੁਭ ਸ਼ਗਨ ਹੈ ਕਿਤਾਬਾਂ ਨੂੰ ਪਾਠਕਾਂ ਦੇ ਨਾਲ ਲਗਾਤਾਰ ਜੋੜੀ ਰੱਖਣਾ। ਬਹੁਤ ਅੱਛਾ ਲੱਗਿਆ। ਲਾਇਬ੍ਰੇਰੀ ਜਿਹੜਾ ਇਹ ਫੈਸਟੀਵਲ ਕੀਤਾ ਜਾਂਦਾ, ਇਹਦੇ ਵਿੱਚ ਪੰਜਾਬ ਦੇ ਜਿਹੜੇ ਅੱਛੇ ਲੇਖਕ ਹੈਗੇ ਆ ਜਾਂ ਦਾਨਿਸ਼ਮੰਦ ਲੋਕ ਜਿਹੜੇ ਹੈਗੇ ਆ, ਚਿੰਤਕ ਹੈਗੇ ਆ, ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਆ, ਉਹ ਸਿਰ ਜੋੜ ਕੇ ਬੈਠਦੇ ਆ ਅਤੇ ਇੱਥੇ ਬੜੀਆਂ ਡੂੰਘੀਆਂ ਵਿਚਾਰਾਂ ਹੁੰਦੀਆਂ। ਜਿਵੇਂ ਇਸ ਵਾਰ ਵੀ ਇਹਨਾਂ ਨੇ ਕਿਸਾਨ ਸੰਘਰਸ਼ ਨੂੰ ਲੈ ਕੇ, ਜਿਹੜੇ ਕਿਸਾਨ ਸੰਘਰਸ਼ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਉਸ ਦੇ ਵਿੱਚ ਇਹ ਸੰਘਰਸ਼ ਦੇ ਵਿੱਚ ਕੀ ਪ੍ਰਾਪਤੀਆਂ ਹੋਈਆਂ, ਕੀ ਘਾਟਾਂ ਰਹੀਆਂ, ਜਾਂ ਕਿਸਾਨੀ ਨੂੰ ਜਿਹੜਾ ਸੰਕਟ ਹੈਗਾ ਉਹਦੇ 'ਤੇ ਇਹ ਜਿਹੜੀ ਆ ਡੂੰਘੀ ਵਿਚਾਰ ਚਰਚਾ ਹੋਈ ਆ, ਦਵਿੰਦਰ ਸ਼ਰਮਾ ਜੀ ਨੇ ਕੀਤੀ ਹੈ ਜਾਂ ਸਰਦਾਰ ਕਾਹਨ ਸਿੰਘ ਪੰਨੂ ਜੀ ਨੇ ਬੋਲਿਆ। ਇਸ ਤਰ੍ਹਾਂ ਹੋਰ ਵੀ ਜਿਹੜੇ ਸੈਸ਼ਨ ਚੱਲਣੇ ਆ 4 ਦਿਨ ਲਗਾਤਾਰ, ਉਹਦੇ ਵਿੱਚ ਪੰਜਾਬ ਦੇ ਜਿਹੜੇ ਫਿਕਰ ਹੈਗੇ ਆ ਉਹਨਾਂ ਬਾਰੇ ਗੱਲਬਾਤ ਹੋਣੀ ਹੈ ਔਰ ਸਾਰੇ ਹੀ ਜਿਹੜੇ ਆ ਖਾਸ ਤੌਰ 'ਤੇ ਮਾਲਵੇ ਖਿੱਤੇ ਦੇ ਵਿੱਚੋਂ ਲੋਕਾਂ ਨੇ ਆ ਕੇ ਪੁਸਤਕਾਂ ਦੇ ਨਾਲ ਵੀ ਸਾਂਝ ਪਾਉਣੀ ਆ, ਸ਼ਬਦ ਦੇ ਨਾਲ ਸਾਂਝ ਪਾ ਕੇ ਆਪਣੀ ਜਿਹੜੀ ਹੈ ਸੋਚ ਨੂੰ ਡਿਵੈਲਪ ਕਰਨਾ, ਆਪਣੀ ਜਿਹੜੀ ਹੈਗੀ ਆ ਉਹਨਾਂ ਦੀ ਵਿਚਾਰਧਾਰਾ ਉਹਨੂੰ ਮਜ਼ਬੂਤ ਕਰਨ ਦਾ ਇੱਥੇ ਉਹਨਾਂ ਨੂੰ ਮੌਕਾ ਮਿਲਣਾ ਹੈਗਾ। ਇਹ ਜਿਹੜਾ ਫੈਸਟੀਵਲ ਹੈਗਾ ਇਹ ਮਾਲਵੇ ਖਿੱਤੇ ਵਾਸਤੇ ਬਹੁਤ ਹੀ ਮਹੱਤਵਪੂਰਨ ਹੈ। ਦੇਖੋ ਜੀ, ਲਿਟਰੇਰੀ ਫੈਸਟੀਵਲ ਜਿਹੜਾ ਇੱਥੇ ਜਿਹੜਾ ਚੱਕ ਰਿਹਾ, ਬਹੁਤ ਹੀ ਵਧੀਆ ਉੱਦਮ ਹੈ ਨੌਜਵਾਨਾਂ ਦਾ ਅਤੇ ਜਿੱਥੇ ਲੋਕਾਂ ਦੇ ਮਸਲੇ ਆ ਉਹ ਵੀ ਡਿਸਕਸ ਹੁੰਦੇ ਆ ਅਤੇ ਜਿੱਥੇ ਲਿਟਰੇਚਰ ਦੇ ਵਿੱਚ ਜਿੰਨਾ ਕੁਝ ਵਾਪਰ ਰਿਹਾ ਉਹ ਵੀ ਰੂਬਰੂ ਹੁੰਦਾ, ਉਹਦੀਆਂ ਕਿਤਾਬਾਂ ਰੂਬਰੂ ਹੁੰਦੀਆਂ ਨੇ ਅਤੇ ਲੋਕ ਜਿਹੜੇ ਨੇ ਉਹਨਾਂ ਨੂੰ ਲਿਟਰੇਚਰ ਨਾਲ ਉਹਨਾਂ ਨੂੰ ਆਪਣੇ ਸੱਭਿਆਚਾਰ ਨਾਲ ਜੁੜਨ ਦਾ ਇੱਕ ਬਹੁਤ ਵਧੀਆ ਮੌਕਾ ਮਿਲਦਾ ਹੈ। ਜੀ, ਮੈਂ ਇਹਦੇ ਪ੍ਰਬੰਧਕਾਂ ਨੂੰ ਸ਼ੁਭਕਾਮਨਾਵਾਂ ਦੇਣੀਆਂ ਚਾਹਾਂਗਾ ਅਤੇ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਇੱਕ ਮਸਲੇ ਬਾਰੇ, ਖੇਤੀਬਾੜੀ ਦਾ ਮਸਲਾ ਜਿਹੜਾ ਪੰਜਾਬ ਨੂੰ ਦਰਪੇਸ਼ ਹੈ, ਹਿੰਦੁਸਤਾਨ ਨੂੰ ਦਰਪੇਸ਼ ਹੈ, ਉਹਦੇ ਵਾਸਤੇ ਅੱਜ ਬਹੁਤ ਵਧੀਆ ਸੈਮੀਨਾਰ ਵੀ ਕੀਤਾ ਅਤੇ ਬਾਕੀ ਲਿਟਰੇਚਰ ਦੇ ਉੱਤੇ ਜੋ ਪੰਜਾਬ 'ਚ ਵਾਪਰ ਰਿਹਾ ਉਹ ਤੁਹਾਡੇ ਸਾਹਮਣੇ ਆਇਆ ਹੈਗਾ। ਸੋ ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ। ਬਹੁਤ ਖੁਸ਼ ਹੋ, ਬਹੁਤ ਹੀ ਵਧੀਆ ਪ੍ਰੋਗਰਾਮ ਸੀ। ਯਾਨੀ ਮੈਂ ਬੜਾ ਸਮਝ ਲਓ ਅਮੀਰ ਹੋ ਕੇ ਜਾ ਰਿਹਾ, ਜਿਹੜਾ ਜਿਸ ਤਰ੍ਹਾਂ ਦਾ ਤੱਥ ਪੂਰੀ ਦੁਨੀਆ 'ਚ ਖੇਤੀਬਾੜੀ ਦਾ ਕੀ ਹਾਲ ਹੈ, ਦੁਨੀਆ ਸ਼ਰਮਾ ਹੈ, ਬਹੁਤ ਪੂਰਾ ਸਰਵੇ ਜੀ ਸਮਝਾਇਆ ਔਰ ਉਹਦੀ ਪਿੱਛੇ ਗੱਲ ਕੀ ਹੈ, ਕਿਉਂ ਨਹੀਂ ਹਾਲ ਹੋ ਸਕਦਾ, ਕਿਉਂ ਨਹੀਂ ਕਰ ਰਹੇ। ਫਿਰ ਇਹਦਾ ਪੰਨੂ ਸਾਹਿਬ ਨੇ ਆਪਣਾ ਜ਼ਿੰਦਗੀ 'ਚੋਂ ਸਾਨੂੰ ਉਹ ਬੜੀ ਸਾਨੂੰ ਕਿ ਮਹਿੰਗੀ ਗੱਲ ਸੀ ਜਿਹੜੇ ਅਸੀਂ ਜਿਹਾ ਜਦੋਂ ਪਹਿਲੋਂ ਇਹ ਕਾਨੂੰਨ ਆਇਆ ਤਾਂ ਮੈਂ ਇੱਕ ਬੰਦਾ ਸੀ ਜਿਹੜਾ ਇਹਦੇ ਖਿਲਾਫ਼ ਜਿਹਨੇ ਆਪਣਾ ਨੋਟ ਰਜਿਸਟਰ ਕਰਾਇਆ ਸੀ, ਬਹੁਤ ਮੈਨੂੰ ਅੱਛਾ ਲੱਗਾ ਕਿ ਸਮਝੋ ਬਹੁਤ ਪ੍ਰਮਾਣਿਕ ਤਰੀਕੇ ਨਾਲ ਬੰਦੇ ਬੰਦੇ ਦਿਲੋਂ ਦਿਮਾਗੋਂ ਅਤੇ ਇਹ ਗੱਲਾਂ ਜਿਹੜੀਆਂ ਲੋਕਾਂ ਦੇ ਇੱਕ ਚੇਤਨਾ ਲਿਆ ਸਕਦੀ ਹੈ, ਜਿਹੜੀ ਚੇਤਨਾ ਫਿਰ ਪੂਰੀ ਰਾਜਨੀਤੀ ਨੂੰ ਬਦਲਣ 'ਚ ਵੀ ਹਿੱਸਾ ਪਾਉਂਦਾ ਜੀ, ਕਿਉਂਕਿ ਸਾਡੇ ਜਿੰਨੇ ਅਸੀਂ ਸੱਚੇ ਪਾਵਾਂਗੇ ਉਨੀਆਂ ਚੰਗੀਆਂ ਸਰਕਾਰਾਂ ਆ ਸਕਦੀਆਂ, ਬਿਹਤਰ ਆ ਸਕਦੀਆਂ ਜੀ। ਬਿਲਕੁਲ, ਇਹ ਚੀਜ਼ ਇੱਕ ਤਰ੍ਹਾਂ ਪੂਰੀ ਪੰਜਾਬ ਨੂੰ ਜਾਂ ਭਾਰਤ ਨੂੰ ਬਦਲਣ 'ਚ ਹਿੱਸਾ ਆਪਣੇ ਢੰਗ ਨਾਲ ਪਾ ਪਾ ਰਹੇ ਜੀ। ਥੈਂਕ ਯੂ।
ਚੰਗੇ ਗੁਣ ਨੇ ਚੰਗੀਆਂ।
ਪਾਤਸ਼ਾਹੀ ਫੌਜਾਂ ਭਾਰੀਆਂ ਨੇ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਫੌਜਾਂ ਜਿੱਤ ਕੇ ਅੰਤ ਨੂੰ